ਮੇਰੇ ਹੀ ਲਾ ਦੇ ਬਹੁਤ ਵਧੀਆ ਫਿਲਮ ਹੈ ਜੀ ਕਹੋਗੇ ਕੀ ਕੁਝ ਖਾਸ ਹੈਗਾ ਮਤਲਬ ਸਾਰੇ ਵਧੀਆ ਕਹਿ ਰਹੇ ਨੇ ਕੀ ਹਾਂਜੀ ਇਹ ਸਾਰੀ ਸੱਚਾਈ ਦਿਖਾਈ ਗਈ ਹੈ ਜਿਹੜੀ ਆਪਣੇ ਪਹਿਲਾ 84 ਜਿਸ ਤਰ੍ਹਾਂ ਆਪਣੇ ਦੰਗੇ ਹੋਏ ਹੈ ਕੁਝ ਵਧੀਆ ਆਏ ਨੇ ਇੱਕ ਨੰਬਰ ਹਾਂਜੀ ਹਾਂਜੀ ਹਾਂ ਵਧੀਆ ਸਿੱਖਿਆ ਹਰਿਮੰਦਰ ਸਾਹਿਬ ਦਾ ਵੀ ਦਿਖਾਇਆ ਨਾ ਉਹ ਸਾਨੂੰ ਬਹੁਤ ਅੱਛਾ ਲੱਗਿਆ ਸਾਰੀ ਸੱਚਾਈ ਦਿਖਾਈ ਹੈ ਜੀ ਇਹਨਾਂ ਐਵੇਂ ਦਾ ਸੀਨ ਜਿਹੜਾ ਬਹੁਤ ਦਿਲ ਖਿੱਚਵਾ ਹੋਏ ਦਿਲ ਖਿੱਚ ਸਾਰੀ ਫਿਲਮ ਵਧੀਆ ਲੱਗੀ ਜਾਂਦਾ ਹਾਂਜੀ ਹਾਂ ਕੇਸ ਕੱਟੇ ਆ ਉਹ ਬਹੁਤ ਜ਼ਿਆਦਾ ਮਤਲਬ ਸੀਗਾ ਸੀਨ ਉਹ ਇਮੋਸ਼ਨਲ ਸੀਗਾ ਬਹੁਤ ਜ਼ਿਆਦਾ ਸਰ ਪੰਜ ਨੰਬਰ ਦੇਣੇ ਹੁਣ 5/5 ਦਊਂਗੇ ਜੀ 6 ਮੈਂ ਕੁਝ ਕਹਾਂਗੇ ਹਾਂਜੀ ਬਹੁਤ ਵਧੀਆ ਮੂਵੀ ਆ ਜੀ ਸਰ ਦੇਖਣ ਜਾਓਗੇ ਮੈਂ ਤਾਂ ਕਹਿੰਦਾ ਸਭ ਦੇਖਣ ਆਓ ਬਹੁਤ ਵਧੀਆ ਹਾਂਜੀ ਸਭ ਵਧੀਆ ਅੱਛਾ ਮਿਲਦੀ ਆ ਹਾਂਜੀ ਐਂ ਤਾਂ ਬੱਚੇ ਨੂੰ ਸਪੈਸ਼ਲ ਲੈ ਕੇ ਆਏ ਹਾਂ ਜੀ ਅਸੀਂ ਹਾਂਜੀ ਮੈਂ ਵਸੂਲ ਹੋ ਗਿਆ ਹਾਂਜੀ ਹਾਂ ਬਹੁਤ ਅੱਛਾ ਥੈਂਕ ਯੂ ਸੋ ਮਚ ਮੈਮ ਥੈਂਕ ਯੂ ਸੋ ਲਾਲ ਸਿੰਘ ਚੱਡਾ ਦੇਖੀ ਆਪਨੇ ਸਰ ਕੁਝ ਕਹੋਗੇ ਕਿਵੇਂ ਲਈ ਬਹੁਤ ਵਧੀਆ ਸੀ ਸਰ ਕੀ ਕਹੋ ਕਿਵੇਂ ਦੀ ਸਟੋਰੀ ਲਾਈਨ ਹੈ ਸਭ ਬੜੇ ਖੁਸ਼ ਆ ਰਹੇ ਨੇ ਤੁਹਾਡਾ ਕੀ ਕਹਿਣਾ ਮੈਸੇਜ ਫਿਲਮ ਹੈ ਜੀ ਸਰ ਕੀ ਕਹੋਗੇ ਕੋਈ ਇਦਾਂ ਦਾ ਸੀਨ ਜਿਹੜਾ ਤੁਹਾਨੂੰ ਲੱਗਿਆ ਹੋਵੇ ਵੀ ਹਾਂ ਇਹ ਪ੍ਰੋਪਰ ਬਣਾਇਆ ਸਾਰੇ ਸੀਨ ਪ੍ਰੋਪਰ ਨੇ ਸਰ 5 ਨੰਬਰ ਦਿਓ 5/5 ਮੈਮ ਕੀ ਕਹੋ ਵਧੀਆ ਹੈ ਜੀ 5/5 ਦਿੱਤੇ ਤੁਸੀਂ ਕਿੰਨੇ ਦਿੱਤੇ 5/5 ਮੇਰਾ ਤੁਹਾਨੂੰ ਕਿਵੇਂ ਲੱਗਾ ਅੱਛੇ ਜੀ ਸਿੱਖ ਕੇ ਆਇਓ ਅੱਛੀ ਲੱਗੀ ਮੂਵੀ ਹਾਂ ਕੀ ਕੀ ਚੰਗਾ ਲੱਗਿਆ ਉਹ ਆਮਿਰ ਖਾਨ ਜਦੋਂ ਪਹਾੜਾਂ 'ਚ ਨਹੀਂ ਉਹ ਕਰਦੇ ਬੜੀ ਉਹ ਅੱਧਾ ਦਾ ਅੱਛਾ ਲੱਗਿਆ ਅੱਛਾ ਲੱਗਿਆ ਥੈਂਕ ਯੂ ਸੋ ਮਚ ਥੈਂਕ ਯੂ ਸਰ ਕਿਵੇਂ ਰਹੀ ਲਾਲ ਸਿੰਘ ਚੱਡਾ ਦੇ ਹਾਂ ਮੂਵੀ ਬਹੁਤ ਵਧੀਆ ਸੀਗੀ ਬਹੁਤ ਜ਼ਿਆਦਾ ਟੱਚਿੰਗ ਮੂਵੀ ਸੀਗੀ ਔਰ ਸਟੋਰੀ ਚੱਲਦੀ ਥੋੜੀ ਸਲੋ ਹੈਗੀ ਆ ਬਟ ਜਿਹੜਾ ਐਂਡ ਸੀਗਾ ਐਂਡ ਬਹੁਤ ਵਧੀਆ ਸੀਗਾ ਜੀ ਵੀ ਰੀਅਲੀ ਇੰਜੋਇਡ ਦਾ ਮੂਵੀ ਰੀਅਲੀ ਇਦਾਂ ਦਾ ਸੀਨ ਜਿਹੜਾ ਬੜਾ ਦਿਲ ਨੂੰ ਮਤਲਬ ਆਪਾਂ ਸਾਰੇ ਪੰਜਾਬ ਦੇ ਵਿੱਚ ਬੜਾ ਚਾਹ ਨਾਲ ਵੇਖ ਰਹੇ ਹਾਂ ਤੇ ਬੜਾ ਅੱਛਾ ਰਿਸਪੌਂਸ ਆ ਰਿਹਾ ਕੀ ਕਹਿਣਾ ਚਾਹੋਗੇ ਤੁਸੀਂ ਕਿਵੇਂ ਰਹੀ ਐਂਡ 'ਚ ਐਕਚੁਅਲੀ ਕੀ ਹੁੰਦਾ ਨਾ ਦੇਖੋ ਇੱਕ ਤਾਂ ਨਾਰਮਲ ਬਾਲੀਵੁੱਡ ਮੂਵੀ ਵਾਂਗੂ ਚੱਲਦੀ ਹੈ ਮਤਲਬ ਸਲੋਲੀ ਸਲੋਲੀ ਪਰ ਐਂਡ 'ਚ ਜਿਹੜਾ ਇੱਕ ਪੰਜਾਬੀ ਟੱਚ ਐਂਡ 'ਚ ਇੱਕ ਰੀਅਲ ਪੰਜਾਬੀ ਐਜ਼ ਅ ਹੀਰੋ ਜੋ ਰੀਅਲ ਆਪਾਂ ਪੰਜਾਬੀ ਟੱਚ ਦੀ ਗੱਲ ਕਰੀ ਜਿਹੜਾ ਉਹ ਟੱਚ ਦਿੱਤਾ ਉਹ ਸਭ ਤੋਂ ਇਫੈਕਟਿਵ ਸੀਗਾ ਮੂਵੀ ਪੰਜਾਬੀਆਂ ਲਈ ਬਣਾਈ ਗਈ ਨਹੀਂ ਨਹੀਂ ਐਸ ਅ ਹਿਊਮਨ ਬੀਇੰਗ ਪੰਜਾਬੀ ਐਸ ਅ ਹਿਊਮਨ ਬੀਇੰਗ ਇੱਕ ਰੀਅਲ ਹਿਊਮਨ ਬੀਇੰਗ ਨੂੰ ਪੇਸ਼ ਕੀਤਾ ਗਿਆ ਪੰਜਾਬੀ ਦੀ ਸਪੋਰਟ ਲੈ ਕੇ ਆਪਾਂ ਇਹ ਕਹਿ ਸਕਦੇ ਹਾਂ ਹਾਂਜੀ ਹਾਂਜੀ ਬਿਲਕੁਲ ਆਡੀਅੰਸ ਨੂੰ ਕੀ ਕਹੋਗੇ ਇਸ ਮੂਵੀ ਨੂੰ ਦੇਖਣ ਦੇ ਲਈ ਕੀ ਦੇਖੋ ਆਡੀਅੰਸ ਨੂੰ ਮੈਂ ਇਹ ਕਹੂੰਗਾ ਜੀ ਦੇਖੋ ਵੱਧ ਚੜ ਕੇ ਸਾਰਿਆਂ ਨੂੰ ਦੇਖਣਾ ਚਾਹੀਦਾ ਆਈਦਰ ਪੰਜਾਬੀ ਔਰ ਨੋਨ ਪੰਜਾਬੀ ਇੱਕ ਹਿਊਮਨ ਬੀਇੰਗ ਦੀ ਸਟੋਰੀ ਹੈ ਇਹਨੂੰ ਜ਼ਿੰਦਗੀ ਨੂੰ ਬਹੁਤ ਨੇੜਿਓਂ ਦਿਖਾਇਆ ਗਿਆ ਇਸ ਚੀਜ਼ ਨੂੰ ਇੱਕ ਨੋਰਮਲ ਹਿਊਮਨ ਬੀਇੰਗ ਦੀ ਸਟੋਰੀ ਦਿਖਾਈ ਗਈ ਹੈ ਅਤੇ ਸਾਰਿਆਂ ਨੂੰ ਵੱਧ ਚੜ ਕੇ ਦੇਖਣਾ ਬਹੁਤ ਜ਼ਰੂਰੀ ਹੈਗਾ ਹਾਂਜੀ ਬਹੁਤ ਕੁਝ ਨਵਾਂ ਸਿੱਖਣ ਨੂੰ ਹਾਂਜੀ ਹਾਂਜੀ ਬਿਲਕੁਲ ਨਵਾਂ ਸਿੱਖਣ ਨੂੰ ਵੀ ਮਿਲਿਆ ਦੇਖੋ ਕਿ ਬਾਲੀਵੁੱਡ ਮੂਵੀ 'ਚ ਕਾਫੀ ਐਕਸ਼ਨ ਮਿਲਦਾ ਹੈ ਸਾਰਾ ਕਾਫੀ ਕੁਝ ਮਿਲਦਾ ਹੈ ਬਟ ਜੋ ਐਂਡਿੰਗ ਹੁੰਦੀ ਹੈ ਐਂਡਿੰਗ ਪ੍ਰੋਪਰ ਨਹੀਂ ਹੋ ਪਾਉਂਦੀ ਇਹਦੇ ਵਿੱਚ ਕੰਕਲੂਜਨ ਇੱਕ ਜ਼ਿੰਦਗੀ ਦਾ ਕੰਕਲੂਜਨ ਬਹੁਤ ਵਧੀਆ ਕੱਢਿਆ ਗਿਆ ਬਿਲਕੁਲ ਕੁਛ ਨਾ ਕੁਛ ਲੈ ਕੇ ਜਾਵਾਂਗੇ ਬਿਲਕੁਲ ਹਾਂਜੀ ਥੈਂਕ ਯੂ ਸਰ ਲਾਲ ਸਿੰਘ ਚੱਡਾ ਦੇਖ ਕੇ ਆਇਓ ਕਿਵੇਂ ਦਾ ਲੱਗ ਰਿਹਾ ਕਿਵੇਂ ਦੀ ਰਹੀ ਬਹੁਤ ਅੱਛਾ ਲੱਗਾ ਜੀ ਬਹੁਤ ਅੱਛੀ ਮੂਵੀ ਹੈ ਜੀ ਤੁਹਾਡੇ ਵੱਲੋਂ ਕੀ ਖਾਸ ਹੈ ਜੋ ਤੁਸੀਂ ਆਡੀਅੰਸ ਨੂੰ ਦੱਸਣਾ ਚਾਹੁੰਦੇ ਹੋ ਵੀ ਆਹ ਮੂਵੀ ਵੇਖੋ ਇਸ ਲਈ ਦੇਖੋ ਉਹਦੇ ਦੇਖੋ ਸਾਰੇ ਪਹਿਲੂ ਉਹਦੇ 'ਚ ਉਹਨਾਂ ਨੇ ਟੱਚ ਕੀਤੇ ਨੇ ਹਰ ਇੱਕ ਰਿਲੀਜੀਅਸ ਨੂੰ ਲੈ ਕੇ ਨਾ ਜੀ ਮਤਲਬ ਉਹਨੇ ਬਹੁਤ ਅੱਛੇ ਤਰੀਕੇ ਮਿਹਨਤ ਬਹੁਤ ਜ਼ਿਆਦਾ ਕੀਤੀ ਹੈ ਜੀ ਤੇ ਬਹੁਤ ਅੱਛੀ ਹੈ ਜੀ ਮੂਵੀ ਬਹੁਤ ਹਾਂਜੀ ਬਹੁਤ ਇਦਾਂ ਦਾ ਸੀਨ ਜਿੱਥੇ ਤੁਹਾਨੂੰ ਲੱਗਿਆ ਹੋਵੇ ਵੀ ਵਾਹ ਕੀ ਬਾਤ ਕੀ ਕਰਦਾ ਬਸ ਐਂਡ 'ਚ ਆ ਕੇ ਜਾਂਡ ਜ਼ਿਆਦਾ ਲਾਸਟ ਵਾਲਾ ਸੀਨ ਬਹੁਤ ਅੱਛਾ ਲੱਗਿਆ ਸਰ ਪੰਜੋ ਨੰਬਰ ਵੀ ਰੋਲ ਬਹੁਤ ਅੱਛਾ ਲੱਗਿਆ ਜੀ ਸਰ ਪੰਜੋ ਨੰਬਰ ਦੇਣੇ ਹੋ ਹਾਂਜੀ ਜੇ ਆਪਾਂ ਪੰਜ ਚੋਂ ਰੇਟਿੰਗ ਕਰੀਏ ਸਟਾਰ ਪੰਜ ਪੂਰੇ ਪੂਰੇ ਪੁੱਜ ਪੰਜ ਥੈਂਕ ਯੂ ਸੋ ਮਚ ਥੈਂਕ ਯੂ ਕਿਵੇਂ ਦੀ ਲੱਗੀ ਲਾਲ ਸਿੰਘ ਬਹੁਤ ਵਧੀਆ ਜੀ ਕਿਵੇਂ ਲੱਗੀ ਬਹੁਤ ਵਧੀਆ ਕੀ ਵਧੀਆ ਸੀ ਬਸ ਵਧੀਆ ਆਤੀ